ਹਾਂਜੀ ਸਵਾਗਤ ਆ ਸਾਰੇ ਭਰਾਵਾਂ ਦਾ ਨਿੰਮਾ ਵੋਲਟ ਚੈਨਲ ਦੇ ਉੱਤੇ। ਕਿੰਨਾ ਮਾਡਲ ਆ ਮਿੱਤਰ ਪੈਰੇ? 15 ਮਾਡਲ ਦੇ ਇੰਜਣ ਦੀਆਂ ਆਵਾਜ਼ਾਂ ਤੁਸੀਂ ਸੁਣੇ ਲਈਆਂ ਤੇ ਦੁਬਾਰੇ ਤੁਹਾਨੂੰ ਵਧੀਆ ਢੰਗ ਨਾਲ ਚੈੱਕ ਕਰਾਵਾਂਗੇ। ਪਹਿਲਾਂ ਆਪਾਂ ਭਰਾ ਨਾਲ ਮਿਲਾ ਦਈਏ। ਵੀਰ ਕਿਹੜਾ ਪਿੰਡ ਆ? ਪਟਿਆਲਾ ਯੂਨੀਵਰਸਿਟੀ ਤੋਂ ਆ ਵੀਰ। ਤੇ ਆਪਣੇ ਕੋਲ 2022 ਚ ਵੀਰ ਦਾ ਬੜਾ ਭਰਾ ਆਇਆ ਦੀ। ਹੁਣ ਕਿੱਥੇ ਆ ਵੀਰ? ਆਸਟ੍ਰੇਲੀਆ। ਹੁਣ ਆਸਟ੍ਰੇਲੀਆ ਵੀਰ 2022 ਦੇ ਵਿੱਚ ਵੀਰ ਕਹਿ ਕੇ ਗਿਆ ਦੀ, ਕਹਿੰਦਾ ਬਾਈ ਜਿਆਦੇ ਦਾ ਕੰਮ ਹੋਊਗਾ ਨਾ, ਕਹਿੰਦਾ ਖੰਨੇ ਆਊਗਾ ਬੁਲਟ, ਤੇਰੇ ਕੋਲ ਕੰਮ ਹੋਣਾ। ਕਹਿੰਦਾ ਵੀਰ ਬਣ ਕਹਿੰਦਾ ਕੰਮ ਕਰਦੀ। ਅੱਜ 2026 ਚ ਪਹੁੰਚੇ ਨੇ ਬਾਈ। ਦੇਖ ਲਓ ਪਿਆਰ ਭਰਾਵਾਂ ਦਾ ਕਿ ਹਾਂਜੀ ਅਗਲਾ 4-4 ਸਾਲ ਪਹਿਲਾਂ ਹੀ ਕਹਿ ਜਾਂਦਾ ਕਿ ਬਾਈ ਹੋਊਗਾ ਕੰਮ ਤਾਂ ਖੰਨੇ ਹੀ ਹੋਊਗਾ। ਕਰਦੇ ਆ ਕਰ ਲਓ ਆਵਾਜ਼ਾਂ ਚੈੱਕ। ਆਹ ਦੇਖ ਲਓ ਜਦ ਆਪਾਂ ਸਿੰਪਲ ਕਿੱਕ ਮਾਰਦੇ ਆ ਬਾਈ, ਜਿਹੜੀ ਇੱਕ ਹਾਈਡ੍ਰੋਲਿਕਾਂ ਦੀ ਆਵਾਜ਼ ਹੁੰਦੀ ਆ ਉਹ ਤਾਂ ਸਿੰਪਲ ਸੈਟਿੰਗ ਕਰਕੇ ਹਟ ਜਾਂਦੀ ਆ। ਕਈ ਵਾਰ ਹੈੱਡ ਦੀ ਆਵਾਜ਼ ਹੁੰਦੀ ਆ ਉਹ ਸਿੰਪਲ ਕੰਮ ਕਰਾ ਕੇ ਹਟ ਜਾਂਦੀ ਆ। ਕਈ ਵਾਰ ਕੋਈ ਰੋਕਰ ਦੀ ਆਵਾਜ਼ ਹੁੰਦੀ ਆ, ਕੇਮਾਂ ਦੀ ਆਵਾਜ਼ ਹੁੰਦੀ ਆ, ਉਹ ਸਾਰੀਆਂ ਸੈਟਿੰਗਾਂ ਹੋ ਕੇ ਹਟ ਜਾਂਦੀ ਆ। ਪਰ ਜਿਵੇਂ ਇਹਦੀ ਨਾਲ ਕ੍ਰੈਂਕ ਬੋਲ ਰਹੀ ਹੈ ਬਾਈ, ਕ੍ਰੈਂਕ ਦਾ ਕੰਮ ਕਰਾਉਣਾ ਹੀ ਪੈਂਦਾ। ਚਲਾਉਣ ਨੂੰ ਜਿੰਨਾ ਮਰਜ਼ੀ ਚਲਾ ਲਓ ਕੋਈ ਦਿੱਕਤ ਨਹੀਂ। ਇੰਜਣ ਦੇ ਵਿੱਚ ਤੇਲ ਨਹੀਂ ਮੁੱਕਣਾ ਚਾਹੀਦਾ। ਚਾਹੇ ਉਹਦਾ ਕਹਿਣਾ ਬਾਈ ਉਹ ਆਵਾਜ਼ ਆਉਂਦੀ ਨੂੰ ਹੀ ਚਲਾਈ ਜਾਓ, ਕੋਈ ਦਿੱਕਤ ਨਹੀਂ। ਹੁਣ ਵੀਰ ਉਹਨਾਂ ਨੇ ਵੀ ਤਾਂ ਕਿੰਨਾ ਚਲਾਤਾ, ਕੋਈ ਦਿੱਕਤ ਨਹੀਂ। ਪੈਸਾ ਉਨਾ ਹੀ ਲੱਗਣਾ, ਖਰਚਾ ਉਨਾ ਹੀ ਆਉਣਾ। ਜਿਹੜੇ ਪਾਰਟ ਪਹਿਲਾਂ ਚੇਂਜ ਹੋਣੇ ਨੇ ਉਹੀ ਬਾਅਦ ਚ ਹੋਣੇ ਨੇ। ਬਸ ਫਰਕ ਕੀ ਪੈਂਦਾ, ਜੇ ਬਿਨਾਂ ਮਗਲੈਲ ਤੋਂ ਚੱਲ ਗਿਆ ਤਾਂ ਬਾਈ ਕੋਈ ਭੰਨ ਤੋੜ ਹੋ ਸਕਦੀ ਆ, ਉਦੋਂ ਫਿਰ ਖਰਚਾ ਵੱਧ ਜਾਂਦਾ ਹੁੰਦਾ। ਮਗਲੈਲ ਤੋਂ ਬਿਨਾਂ ਨਾ ਮੋਟਰਸਾਈਕਲ ਚੱਲੇ, ਕੋਈ ਦਿੱਕਤ ਨਹੀਂ। ਹੁਣ ਇਹਨੂੰ ਆਪਾਂ ਕਰਦੇ ਆ ਫੁੱਲ, ਇਹਦਾ ਖਰਚਾ ਵੀ ਦੱਸਾਂਗੇ ਕਿੰਨਾ ਆਇਆ ਤੇ ਕੀ ਪਾਰਟ ਚੇਂਜ ਕਰੇ ਨੇ ਉਹ ਵੀ ਤੁਹਾਨੂੰ ਫੁੱਲ ਡਿਟੇਲ 'ਚ ਦਿਖਾਵਾਂਗੇ। ਤੇ ਮੋਟਰਸਾਈਕਲ ਚੈੱਕ ਕਰਿਓ, ਬਿਲਕੁਲ ਐਨ ਗੂੰਗਾ ਹੋ ਜਾਣਾ। ਧੰਨਵਾਦ ਆ ਬਾਈ ਜੀ, ਇੰਨਾ ਪਿਆਰ ਆ ਜਿਹੜਾ। ਧੰਨਵਾਦ ਇਹਦੇ ਬੜੇ ਭਰਾ ਦਾ ਜਿਹੜਾ ਬਾਈ ਉਹਦਾ ਕਹਾਣਾ ਆਪਣੇ ਕੋਲ ਆਇਆ ਦੀ। ਵੀਰ ਇੱਕ ਵਾਰ ਆਇਆ, ਮਿਲ ਕੇ ਗਿਆ, ਮੋਟਰਸਾਈਕਲ ਚੈੱਕ ਕਰਾ ਕੇ ਗਿਆ। ਆਪਣੀ ਗੱਲ ਇੱਕ ਇਹ ਹੁੰਦੀ ਹੈ ਕਿ ਬਾਈ ਅਗਲੇ ਨੂੰ ਨਾ ਚੈੱਕ ਕਰਕੇ ਅਗਲੇ ਦੀ ਮਸ਼ੀਨਰੀ ਕਲੀਅਰ ਦੱਸੀਦਾ ਕਿ ਹਾਂਜੀ ਬਾਈ ਜੀ ਇੰਨਾ ਖਰਚਾ ਆਉਣਾ, ਆਹ ਕੰਮ ਹੋਣਾ, ਇੰਨਾ ਟਾਈਮ ਤੁਸੀਂ ਹੋਰ ਚਲਾ ਸਕਦੇ ਹੋ, ਕਦੋਂ ਕਰਾਉਣਾ ਕਦੋਂ ਨਹੀਂ। ਅਗਲੇ ਨੂੰ ਸਹੀ ਗਾਈਡ ਕਰੀਦਾ, ਕਦੇ ਕਿਸੇ ਨੂੰ ਮਿਸ ਗਾਈਡ ਨਹੀਂ ਕੀਤਾ ਕਿ ਹਾਂਜੀ ਅਗਲੇ ਨੂੰ ਗਲਤ ਜਾਣਕਾਰੀ ਦਿਓ ਨਾ। ਅਗਲੇ ਨੂੰ ਜਾਣਕਾਰੀ ਕਲੀਅਰ ਦੇਈਦੀ ਹੈ ਕਿ ਅਗਲਾ ਕਿਤੇ ਵੀ ਕੰਮ ਕਰਾ ਸਕੇ, ਕੋਈ ਤੇ ਵੀ ਚਾਹੇ ਅਗਲਾ ਘਰੇ ਕਰ ਲਵੇ, ਕਿ ਅਗਲੇ ਦਾ ਕੋਈ ਨੁਕਸਾਨ ਨਾ ਹੋਵੇ, ਖਰਚਾ ਘੱਟ ਤੋਂ ਘੱਟ ਹੋਵੇ। ਕਰਿਓ ਫੁੱਲ ਵੀਡੀਓ ਚੈੱਕ, ਨੂੰ ਖੋਲ ਕੇ ਚੈੱਕ ਕਰਾਉਣਾ ਤੁਹਾਨੂੰ ਕੀ ਕੁਝ ਇਹਦੇ ਵਿੱਚੋਂ ਨਿਕਲਦਾ ਤੇ ਕੀ ਕੁਝ ਹੋਣਾ। ਸਾਈਲੈਂਟ ਕਰਕੇ ਗੂੰਗਾ ਦਿਖਾਉਂਦੇ ਆ। ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਕਮੈਂਟ ਕਰਦੇ ਕਰੋ, ਕਿਉਂਕਿ ਬਾਈ ਆਪਾਂ ਨੂੰ ਇੰਨਾ ਹਿਸਾਬ ਨਹੀਂ ਹੈਗਾ ਕਿ ਹਾਂਜੀ ਕਿੱਦਾਂ ਵੀਡੀਓ ਬਲੌਗ ਕਰੀਦਾ। ਤੁਸੀਂ ਦੱਸ ਦਿਆ ਕਰੋ ਜੇ ਕੋਈ ਘਾਟ ਵਾਧ ਹੁੰਦੀ ਆ, ਠੀਕ ਆ। ਹਾਂਜੀ ਉਸਤਾਦ ਜੀ ਲੱਗੇ ਨੇ ਮੂਹਰੇ ਹੋ ਕੇ, ਕਰਦੇ ਆ ਓਕੇ ਰਿਪੋਰਟਾਂ। ਆਪਣਾ ਉਹਦਾ ਕਹਿਣਾ ਆਪ ਆ, ਬਾਈਆਂ ਨੂੰ ਸਪੈਸ਼ਲ ਟਾਈਮ ਦਿੱਤਾ ਦੀ ਕਿ ਹਾਂਜੀ ਬਾਈ ਕੋਈ ਚੱਕਰ ਨਹੀਂ, ਸੰਡੇ ਛੁੱਟੀ ਵਾਲੇ ਦਿਨੇ ਕਰਾਂਗੇ ਤੁਹਾਡਾ, ਕਿਉਂਕਿ ਬਾਈ ਸਿਫਾਰਿਸ਼ 'ਤੇ ਪਹੁੰਚੇ ਨੇ ਆਪਣੇ ਕੋਲ। ਕਰਦੇ ਇਹਨਾਂ ਦੇ ਇੰਜਣ ਦੀ ਓਕੇ ਰਿਪੋਰਟਾਂ, ਫੁੱਲ ਇੰਜਣ ਵਰਕ ਦਿਖਾਉਂਦੇ ਤੁਹਾਨੂੰ ਕੱਲੀ ਚੀਜ਼ ਖੋਲ ਕੇ ਲਾਸਟ ਤੱਕ ਕਿ ਹਾਂਜੀ ਇੰਜਣ ਦੇ ਵਿੱਚ ਕੀ ਪ੍ਰੋਬਲਮ ਹੈ ਕੀ ਨਹੀਂ। ਅਤੇ ਕਲੱਚ ਪਲੇਟਾਂ ਦਾ ਵੀ ਬਾਈ ਬੁਰਾ ਹਾਲ ਆ, ਕਲੱਚ ਪਲੇਟਾਂ ਵੀ ਨਵੀਂ ਪਾਉਣੀਆਂ ਪੈਣੀਆਂ ਨੇ। ਕਰਦੇ ਹਾਂ ਕੱਲੀ ਚੀਜ਼ ਦੱਸਾਂਗੇ ਬਾਈ ਕੀ ਘਾਟ ਆ ਕੀ ਨਹੀਂ। ਆਹ ਦੇਖ ਲਓ ਹਾਈਡ੍ਰੋਲਿਕਾਂ ਦਾ ਹਾਲ। ਪਰ ਬਾਈ ਆਪਾਂ ਇੱਕੇ ਗੱਲ ਕਹਿੰਦੇ ਨੇ ਕਿ ਆਪਾਂ ਕਦੇ ਵੀ ਹਾਈਡ੍ਰੋਲਿਕ ਨਹੀਂ ਚੇਂਜ ਕਰਦੇ, ਕਿਉਂਕਿ ਬਾਈ ਹਾਈਡ੍ਰੋਲਿਕ ਚੇਂਜ ਕਰਾਂਗੇ 1600 ਦਾ ਖਰਚਾ ਹੋਰ ਵੱਧ ਜਾਂਦਾ, ਉਹ ਆਪਾਂ ਨਹੀਂ ਕਰਨਾ। ਹਾਈਡ੍ਰੋਲਿਕ ਨਹੀਂ ਚੇਂਜ ਕਰਦੇ, ਹਾਈਡ੍ਰੋਲਿਕ ਉਹੀ ਚੱਲ ਜਾਂਦੇ ਨੇ। ਕਿਉਂਕਿ ਬਾਈ ਜਦੋਂ ਮੋਟਰਸਾਈਕਲ ਕਈ ਵਾਰ ਕੀ ਹੁੰਦਾ ਕਿ ਕੋਈ ਕਚਰਾ ਜਿਵੇਂ ਪਾਣੀ ਪੂਣੀ ਆ, ਜਿਵੇਂ ਮੋਇਸਚਰ ਵਿੱਚ, ਇਹਦੇ ਨਾਲ ਵੀ ਕਈ ਵਾਰ ਦਿੱਕਤ ਆ ਜਾਂਦੀ ਆ। ਕਰ ਦੇਣੇ ਨੇ ਜਦੋਂ ਆਪਾਂ ਉਹਦਾ ਕਹਾਣਾ ਫੁੱਲ ਇੰਜਨ ਰੀਬਿਲਡ ਕਰਨਾ, ਹਾਈਡ੍ਰੋਲਿਕ ਆਪਣੇ ਉਹੀ ਰਹਿੰਦੇ ਹੁੰਦੇ ਨੇ। ਕੇਮਾ ਰੋਕਰ ਇਹ ਆਪਾਂ ਕਦੇ ਕਿਸੇ ਮੋਟਰਸਾਈਕਲ ਦੇ ਚੇਂਜ ਨਹੀਂ ਕਰਦੇ ਹੁੰਦੇ, ਠੀਕ ਹੈ ਨਾ। ਤੇ ਬਾਈ ਹੋਰ ਤੁਹਾਨੂੰ ਕੱਲੀ ਚੀਜ਼ ਚੈੱਕ ਕਰਾਵਾਂਗੇ ਕਿ ਹਾਂਜੀ ਹੋਰ ਕਿਹੜੇ ਪਾਰਟ 'ਚ ਕੀ ਦਿੱਕਤ ਆ। ਆਪਾਂ ਨੇ ਹੁਣ ਇਹਦਾ ਹੈੱਡ ਸਿਲੰਡਰ ਸਾਰਾ ਖੋਲ੍ਹਤਾ, ਮੈਗਨੇਟ ਵਗੈਰਾ, ਕੇਮਾ ਬਾਈ ਉਹੀ ਚੱਲਣਗੀਆਂ ਸਾਰਾ। ਮਤਲਬ ਕੇਮਾ ਰੋਕਰ ਤਾਂ ਉਦੋਂ ਚੇਂਜ ਕਰਨ ਦੀ ਲੋੜ ਪੈਂਦੀ ਜਦੋਂ ਮੋਟਰਸਾਈਕਲ ਜ਼ਿਆਦਾ ਸੁੱਕਾ ਚੱਲ ਜਾਵੇ, ਪਾਰਟਸ ਵੱਡੇ ਜਾਣ ਵਿੱਚੋਂ, ਫਿਰ ਪ੍ਰੋਬਲਮ ਆਉਂਦੀ ਹੁੰਦੀ ਆ। ਚਲੋ ਬਾਈ ਨੇ ਫਿਰ ਵੀ ਟਾਈਮ 'ਤੇ ਪਹੁੰਚ ਗਿਆ। ਤੇ ਆਹ ਕਰ ਸਕਦੇ ਹੋ ਚੈੱਕ ਕਿ ਹਾਂਜੀ ਕੰਡੀਸ਼ਨ ਕੀ ਹੈ ਵਿੱਚ ਥੱਲੇ ਬਾਈ ਕਚਰਾ ਬਹੁਤ ਦੀ। ਤੇ ਕਰਦੇ ਹੁਣ ਓਕੇ ਰਿਪੋਰਟ ਇਹਦੀ। ਆ ਜਾ ਕਰਾ ਉਹਨੂੰ ਦਿਖਾ ਦੇ ਹੈੱਡ ਕਰਾ, ਕਰੋ ਚੈੱਕ ਹੈੱਡ ਦੇ ਬਾਲ ਦੇਖ ਲਓ ਕਿ ਹਾਂਜੀ ਕਿੰਨੀ ਜ਼ਿਆਦਾ ਪਲੇ ਆ ਇਹਦੇ ਵਿੱਚ। ਦੋਹੇ ਬਾਲਾਂ ਦੇ ਵਿੱਚ ਪਲੇ ਆ। ਤੇ ਲਓ ਜੀ ਕਰ ਸਕਦੇ ਆ ਚੈੱਕ। ਅੱਜ ਆਪਣੇ ਮੁੰਡੇ ਸਾਰੇ ਛੁੱਟੀ ਤੇ ਨੇ, ਸਿਰਫ 2 ਚੋਬਰ ਆਏ ਹੋਏ ਨੇ। ਤੇ ਬਾਕੀ ਆਪ ਹੀ ਅੱਜ ਕਰਨਾ ਸਾਰਿਆਂ ਦਾ ਉਹਦਾ ਕਹਾਣਾ ਕੰਮ ਆਪਦੇ ਹੱਥੀਂ, ਪੂਰੀ ਟੋਟਲ ਖੋਲਣਾ ਤੇ ਟੋਟਲ ਫਿਟਿੰਗ ਸਾਰੇ ਆਪ ਹੀ ਲੱਗੇ ਹੋਏ ਆ। ਕਰ ਸਕਦੇ ਚੈੱਕ, ਕਰਦੇ ਆ ਓਕੇ ਰਿਪੋਰਟਾਂ। ਆਪਾਂ ਨੂੰ ਕੋਈ ਚੱਕਰ ਨਹੀਂ ਹੁੰਦਾ ਬਾਈ, ਕੰਮ ਇਦਾਂ ਹੀ ਚੱਲਦਾ ਰਹਿੰਦਾ। ਚਾਹੇ ਇਕੱਲੇ ਹੋਈਏ, ਚਾਹੇ ਉਹਦਾ ਗਾਣਾ ਪੂਰੀ ਟੀਮ ਆਈ ਹੋਵੇ,
ਕੰਮ ਆਪਾਂ ਉਨਾ ਹੀ ਸੱਦੀ ਦਾ ਜਿੰਨਾ ਹੋਣਾ, ਉਹਦਾ ਸ਼ੌਂਕ ਨਾਲ ਤੇ ਨਜ਼ਾਰੇ ਨਾਲ ਕਰੀਦਾ, ਠੀਕ ਹੈ ਨਾ। ਇੱਦਾਂ ਹੀ ਕਮੈਂਟ ਜ਼ਰੂਰ ਕਰਦੇ ਕਰੋ ਕਿ ਹਾਂਜੀ ਕਿਹੜੇ ਟੌਪਿਕ ਤੇ ਵੀਡੀਓ ਪਾਈਏ, ਕੋਈ ਹੋਰ ਜਾਣਕਾਰੀ ਲੈਣੀ ਹੋਵੇ। ਬਸ ਆ ਜਿਹੜੀ ਉੱਪਰੋਂ ਹਲਕੀ ਜੀ ਕਈ ਮੋਟਰਸਾਈਕਲ ਕੀ ਆ ਕਿ ਹਾਂਜੀ ਕਰੈਂਕ ਵਗੈਰਾ ਦੀ ਕਾਸੇ ਦੀ ਵੀ ਆਵਾਜ਼ ਨਹੀਂ ਆਉਂਦੀ ਹੁੰਦੀ, ਉਹਨਾਂ ਦੇ ਵਿੱਚ ਹੈੱਡ ਦੀ ਆਵਾਜ਼ ਬਹੁਤ ਆਉਂਦੀ ਹੈ ਬਾਈ ਜੀ। ਉਹ ਵੀ ਹੈੱਡ ਦਾ ਕੰਮ ਕਰਾ ਲਿਆ ਕਰੋ ਟਾਈਮ ਦੇ ਨਾਲ, ਜੇ ਚਾਹੁੰਦੇ ਹੋ ਕਿ ਹਾਂਜੀ ਤੁਹਾਡਾ ਮੋਟਰਸਾਈਕਲ ਸਾਈਲੈਂਟ ਰਹੇ। ਪਰ ਜੇ ਕਿਸੇ ਦੇ ਮੋਟਰਸਾਈਕਲ 'ਚੋਂ ਕਰੈਂਕ ਦੀ ਆਵਾਜ਼ ਆ, ਉਹ ਬਾਈ ਹੈੱਡ ਦਾ ਕੰਮ ਕਰਾ ਕੇ ਨਹੀਂ ਹਟਣੀ। ਉਹ ਤੁਸੀਂ ਪੈਸੇ ਖੂਹ 'ਚ ਸਿੱਟੋਗੇ, ਸਿੱਟ ਦਿਓ ਬੇਸ਼ੱਕ, ਉਹਦੇ ਨਾਲ ਤਾਂ ਤੁਸੀਂ ਦਾਨ ਪੁੰਨ ਕਰ ਲਓ, ਫਾਇਦੇ 'ਚ ਆ। ਸਹੀ ਗਾਈਡ ਲੈ ਕੇ ਸਹੀ ਗਾਈਡੈਂਸ ਤੇ ਸਹੀ ਕੰਮ ਕਰਾਓ, ਚਾਹੇ ਤੁਸੀਂ ਆਪ ਕਰੋ ਘਰੇ, ਪਰ ਸਹੀ ਕੰਮ ਕਰੋ। ਇਹ ਨਾ ਹੋਵੇ ਕਿ ਹਾਂਜੀ ਬਹੁਤ ਸਾਰੇ ਭਰਾ ਆਉਂਦੇ ਨੇ ਕੰਮ ਕਰ ਵੀ ਲੈਂਦੇ ਨੇ ਤੇ ਆਵਾਜ਼ਾਂ ਫੇਰ ਨਹੀਂ ਹਟਦੀਆਂ, ਕਾਰਨ ਕਿ ਹਾਂਜੀ ਜਿਹੜੀ ਚੀਜ਼ ਪੈਣੀ ਆ ਉਹ ਪਾਈ ਨਹੀਂ ਜਾਂਦੀ, ਜਿਹੜੀ ਚੀਜ਼ ਨਹੀਂ ਪੈਣੀ ਉਹ ਧੱਕੇ ਨਾਲੇ ਪਾ ਲੈਂਦੇ ਨੇ, ਠੀਕ ਹੈ ਨਾ। ਉਹ ਕੰਮ ਨਾ ਘਰੇ ਕਰਿਆ ਕਰੋ, ਮਕੈਨਿਕ ਕੋਲ ਜਾਇਆ ਕਰੋ ਤੇ ਜਿਹੜਾ ਤੁਹਾਨੂੰ ਸਹੀ ਜਾਣਕਾਰੀ ਦੇਵੇ ਤੇ ਤੁਹਾਡਾ ਸਹੀ ਕੰਮ ਹੋ ਜਾਵੇ, ਠੀਕ ਹੈ ਨਾ। ਕਿਉਂਕਿ ਕੋਈ ਵੀ ਮਕੈਨਿਕ ਆ ਬਾਈ ਅਗਲਾ ਸਿੱਖ ਕੇ ਕੰਮ ਕਰਿਆ ਹੁੰਦਾ, ਤੁਸੀਂ ਘਰੇ ਕੀ ਆ ਐਵੇਂ ਥੋੜੇ ਆ ਉਹਦਾ ਕਹਾਣਾ ਜਾਣਕਾਰੀ ਲੈ ਕੇ ਖੋਲੋਗੇ, ਉਹ ਸਵਾਦ ਨਹੀਂ ਆਉਣਾ। ਕਰਦੇ ਆ ਓਕੇ ਰਿਪੋਰਟਾਂ ਦੇ ਇੰਜਣ ਦੇ ਵਿੱਚ ਥੱਲੇ ਵੀ ਗਾਰ ਬਹੁਤ ਜ਼ਿਆਦਾ ਦੀ ਚੈੱਕ ਕਰ ਸਕਦੇ ਹੋ। ਕਰਦੇ ਆ ਓਕੇ। ਚੱਲ ਰਿਹਾ ਇੰਜਣ ਦਾ ਕੰਮ, ਹੈਵੀ ਕਰੈਂਕ ਮਾਰਦਾ ਲਿਸ਼ਕਾਂ ਬੈਰਿੰਗ ਵਿੱਚ। ਕਰਦੇ ਆ ਫੁੱਲ ਓਕੇ ਰਿਪੋਰਟਾਂ, ਦਿਖਾਉਣੇ ਫਿਰ ਸਟਾਰਟ ਕਰਕੇ ਪਿਸਟਨ ਸਾਰਾ ਸਪੇਅਰ ਪਾਰਟ ਭਰਾ ਲੈ ਕੇ ਪਹੁੰਚੇ ਨੇ। ਚੱਲ ਰਿਹਾ ਕੰਮ ਓਕੇ ਰਿਪੋਰਟਾਂ। ਹਾਂਜੀ ਇਦਾਂ ਚੱਲਦਾ ਕੰਮ। ਫਿਰ ਅਗਲੇ ਦਿਨ ਕੋਲ ਕੁਰਸੀ ਤੇ ਬਿਠਾ ਕੇ ਐਨ ਨਜ਼ਾਰੇ ਨਾਲ। ਜੇ ਕੋਈ ਮਿਸਤਰੀ ਹੁੰਦਾ ਫਿਰ ਉਹਨੂੰ ਕਈ ਵਾਰ ਡੱਕਰ ਵੀ ਦੇਈਦਾ ਕਿ ਨਹੀਂ। ਜਿਹੜੇ ਭਰਾ ਹੁੰਦੇ ਨੇ ਭਰਾਵਾਂ ਨੂੰ ਤਾਂ ਕੁਰਸੀ ਦੇ ਨਾਲ ਬਿਠਾਈਦਾ, ਕਿਉਂਕਿ ਬਾਈ ਇੱਕ ਇਮਾਨਦਾਰੀ ਵੀ ਕੋਈ ਚੀਜ਼ ਹੁੰਦੀ ਆ। ਉਹ ਚੀਜ਼ ਆ ਕਿ ਹਾਂਜੀ ਕਈ ਵਾਰ ਕੀ ਆ ਕਿ ਹਾਂਜੀ ਬਾਈ ਦੇਖਣ ਵੀ ਆ ਜਾਂਦੇ ਨੇ ਅਗਲੇ, ਬਾਈ ਆਓ ਜੀ ਸਦਕੇ ਆਓ ਪਰ ਸੱਚ ਬੋਲ ਕੇ ਆਓ, ਕਿਉਂਕਿ ਹਰਕਤਾਂ ਤੋਂ ਹੀ ਪਤਾ ਲੱਗ ਜਾਂਦਾ ਕਿ ਕਈ ਵਾਰ ਨਾ ਸਮਝਣ ਵਾਲੇ ਸਮਝ ਗਏ, ਠੀਕ ਹੈ ਨਾ ਵੀਰ। ਧੋਖਾ ਨਹੀਂ ਕਰੀਦਾ ਹੁੰਦਾ, ਐਨ ਇੱਕ ਨੰਬਰ ਕੰਮ ਕਰੋ ਇਮਾਨਦਾਰੀ ਨਾਲ। ਆਪਣਾ ਕੰਮ ਆ ਕਿ ਹਾਂਜੀ ਅਗਲੇ ਨੂੰ ਕੋਲ ਬਿਠਾਓ ਤੇ ਫਿੱਟ ਕਰੋ, ਠੀਕ ਹੈ ਨਾ ਬਾਈ ਗੱਲ। ਓਕੇ ਰਿਪੋਰਟਾਂ। ਅਗਲੇ ਨੂੰ ਬਾਈ ਕੋਲ ਤਾਂ ਬਿਠਾਈਦਾ ਕਿ ਕੱਲੀ ਚੀਜ਼ ਅਗਲੇ ਤੋਂ ਮੰਗਵਾਈ ਦੀ ਆ, ਅਗਲੇ ਦਾ ਮੋਟਰਸਾਈਕਲ ਅਗਲੇ ਦੇ ਮੋਟਰਸਾਈਕਲ 'ਚ ਫਿੱਟ ਕਰਨੀ ਆ, ਠੀਕ ਆ ਨਾ। ਕਿਉਂਕਿ ਬਾਈ ਕੰਮ ਸਿੱਖੇ ਆ, ਉਹਦਾ ਕਹਾਣਾ ਜਿਵੇਂ ਸਿੱਖੇ ਆ ਉੱਦਾਂ ਹੀ ਸਿਖਾਵਾਂਗੇ, ਇੱਦਾਂ ਹੀ ਹੁੰਦਾ ਨਾ। ਹਾਂ ਜੇ ਕੋਈ ਕਹੇ ਕਿ ਹਾਂ ਦੇਖ ਕੇ ਸਿੱਖ ਜੂ, ਉਹ ਕੋਈ ਨਹੀਂ ਸਿੱਖ ਸਕਦਾ ਹੁੰਦਾ। ਇਸੇ ਕਰਕੇ ਆਪਾਂ ਕਦੇ ਨਹੀਂ ਕਿਸੇ ਤੋਂ ਕੋਈ ਪੜਦਾ ਰੱਖਦੇ, ਅਗਲੇ ਨੂੰ ਕੋਲ ਬੈਠੋ ਬਾਈ। ਉਹਦਾ ਕਹਾਣਾ ਖੋਲਣ ਤੋਂ ਲੈ ਕੇ ਕੱਲੀ ਚੀਜ਼ ਅੱਖਾਂ ਸਾਹਮਣੇ ਫਿੱਟ ਹੋ ਰਹੀ, ਅੱਖਾਂ ਸਾਹਮਣੇ ਖੁੱਲਿਆ। ਇਹ ਆ ਭਰਾਵਾਂ ਦਾ ਪਿਆਰ। 2022 ਚ ਵੀਰ ਉਹਨਾਂ ਦਾ ਭਰਾ ਆਇਆ ਦੀ, ਭਰਾ ਨੇ ਉਹਦਾ ਕਹਾਣਾ ਸਪੈਸ਼ਲ ਕਹਿ ਕੇ ਭੇਜਿਆ ਕਿ ਜਾਣਾ ਖੰਨੀ ਜਾਣਾ ਹੈ। ਲਾ ਜੀ ਇਹ ਹੁੰਦੇ ਨੇ ਓਕੇ ਰਿਪੋਰਟਾਂ ਤੇ ਪਿਆਰ, ਇਹੀ ਖੱਟਿਆ ਬਾਈ ਜ਼ਿੰਦਗੀ 'ਚ। ਕਰਦੇ ਆ ਓਕੇ ਰਿਪੋਰਟਾਂ, ਮਾਰਦਾ ਲਿਸ਼ਕਾਂ ਬੈਰਿੰਗ। ਹਾਂਜੀ ਕਰੋ ਚੈੱਕ, ਇਦਾਂ ਚਿਣਿਆ ਜਾਂਦਾ ਫਿਰ, ਠੀਕ ਆ। ਹੋਇਆ ਪਿਆ ਰੈਡੀ, ਬਸ ਦਿਖਾਉਣਾ ਤੁਹਾਨੂੰ ਸਟਾਰਟ ਕਰਕੇ ਓਕੇ ਰਿਪੋਰਟਾਂ। 1 ਵਜੇ ਪਹੁੰਚੇ ਦੀ ਵੀਰ ਹੋਣੀ ਆਪਣੇ ਕੋਲ ਤੇ 5 ਵੱਜ ਚੁੱਕੇ ਨੇ, ਕਿਉਂਕਿ ਬਾਈ ਖਰਾਦ ਦਾ ਕੰਮ ਸਾਰਾ A to Z ਵੀਰ ਹੋਣੀ ਆਪ ਕਰਾ ਕੇ ਲਿਆਏ ਨੇ ਸਪੇਅਰ ਪਾਰਟ, ਤੇ ਹੋ ਚੱਲਿਆ ਰੈਡੀ। ਫਿੱਟ ਕਰਨ ਨੂੰ ਨਹੀਂ ਟਾਈਮ ਲੱਗਦਾ, ਫਿੱਟ ਤਾਂ ਉਹਦਾ ਕਹਾਣਾ 1.5-2 ਘੰਟੇ ਦੇ ਵਿੱਚ ਚਿਣ ਕੇ ਪਰੇ ਮਾਰੀਦਾ। ਹਾਂਜੀ ਚੱਲ ਰਿਹਾ ਕੰਮ, ਕਿੰਨਾ ਕੁ ਟਾਈਮ ਲੱਗ ਰਿਹਾ? ਇੱਕਣਿਆ ਸੁਪਰ ਫਾਸਟ ਆ ਸਰਵਿਸ। ਲਾ ਜੀ ਇਦਾਂ ਹੁੰਦਾ ਕੰਮ, ਫਿਰ ਕੰਮ ਘੱਟ ਪਰ ਚੱਲਣਾ ਫਾਸਟ ਆ। ਹਾਂ ਵੀ ਚੋਬਰਾ ਓਕੇ ਆ, ਗੂੰਗਾ ਪੂਰਾ ਇਦਾਂ ਹੁੰਦਾ ਕੰਮ। ਓਕੇ ਰਿਪੋਰਟਾਂ। ਹਾਂਜੀ ਤੁਸੀਂ ਦੇਖ ਲਿਆ ਇੰਜਨ ਕਿੱਦਾਂ ਸਾਇਲੈਂਟ ਹੋ ਗਿਆ ਹਾਲਤ ਦੀ, ਪਹਿਲਾਂ ਹੈਗੀ ਪੂਰਾ, ਹੁਣ ਇਦਾਂ ਹੋਏ ਪਏ ਨੇ, ਠੀਕ ਹੈ ਨਾ। ਓਕੇ ਰਿਪੋਰਟ, ਕੋਈ ਨਹੀਂ ਹਿੱਲੂ ਬਾਈ। ਹਾਂਜੀ ਓਕੇ ਆ। ਜਿਹੜਾ ਮੋਟਰਸਾਈਕਲ ਸਵੇਰੇ ਦੇਖਿਆ ਦੀ ਕਿ ਹਾਂਜੀ ਇੰਜਨ ਚੋਂ ਕਿੰਨੀਆਂ ਬਾਜਾਂ ਆਉਂਦੀਆਂ ਦੀ ਕਰ ਸਕਦੇ ਹੋ ਚੈੱਕ, ਹੋ ਗਿਆ ਗੂੰਗਾ, ਠੀਕ ਹੈ ਨਾ। ਇੱਧਰ ਖੜੇ ਨੇ ਵੀਰੋ ਨਹੀਂ। ਹਾਂਜੀ ਬਾਈ ਜੀ ਓਕੇ ਰਿਪੋਰਟਾਂ। ਹਾਂਜੀ ਤਸੱਲੀਆਂ ਪੂਰੀਆਂ ਇਦਾਂ ਹੁੰਦੀਆਂ ਨੇ ਓਕੇ ਰਿਪੋਰਟਾਂ। ਲੈ ਦੇਖ ਗੇੜਾ ਲਾ ਕੇ ਜੀ, ਕਰੋ ਚੈੱਕ ਫਿਰ ਬੜਕ। ਹਾਂਜੀ ਓਕੇ ਰਿਪੋਰਟ। ਓਕੇ ਜੀ ਓਕੇ। ਚੋਬਰ ਫੁੱਲ ਹੀਟ ਕਰਕੇ ਲਿਆ, ਲੈ ਜਾ ਵੀ ਉਧਰ ਨੂੰ ਹੈ। ਓਕੇ ਰਿਪੋਰਟ। ਬਾਈ ਉਹ ਨਹੀਂ ਚੱਲੇ ਹੁਣ ਘਰ ਨੂੰ, ਕਰੋ ਚੈੱਕ ਕਿੰਨੀਆਂ ਆਵਾਜ਼ਾਂ ਕਰਦਾ ਦੀ, ਬਹੁਤ ਨਜਾਇਜ਼। ਹਾਂਜੀ ਬਾਈ ਜੀ ਓਕੇ ਰਿਪੋਰਟ। ਕਿੰਨੀਆਂ ਕੁ ਆਵਾਜ਼ਾਂ ਦੀ? ਬਹੁਤ ਜ਼ਿਆਦਾ ਆਵਾਜ਼ ਸੀ, ਨਜਾਇਜ਼। ਨਜਾਇਜ਼। ਲਓ ਜੀ ਹਾਂਜੀ ਓਕੇ ਆ।
ਓਕੇ ਰਿਪੋਰਟਾਂ ਇਦਾਂ ਹੀ ਆਪਣਾ ਕੋਸ਼ਿਸ਼ ਹੁੰਦੀ ਹੈ ਕਿ ਹਾਂਜੀ ਹਰੇਕ ਭਰਾ ਦੀ ਤਸੱਲੀ ਕਰਕੇ ਤੋਰਿਆ ਜਾਵੇ, ਠੀਕ ਹੈ ਨਾ। ਇਦਾਂ ਹੀ ਆਪਾਂ ਕਰਦੇ ਆਂ ਤੇ ਕਰਦੇ ਰਹਾਂਗੇ, ਐਨ ਓਕੇ ਰਿਪੋਰਟਾਂ ਕਰਕੇ ਭੇਜਿਆ ਜਾਂਦਾ ਜਿਹੜਾ ਵੀ ਭਰਾ ਆਪਣੇ ਕੋਲ ਪਹੁੰਚਦਾ, ਠੀਕ ਹੈ ਨਾ। ਧੰਨਵਾਦ ਆ ਬਾਈ, ਸ਼ੁਕਰੀਆ। ਗੂੰਗਾ ਓਕੇ ਰਿਪੋਰਟ ਬਾਈ। ਕੋਈ ਹਾਈਡ੍ਰੋਲਿਕ, ਕੋਈ ਕੇਮ, ਕੋਈ ਰੋਕਰ ਨਵਾਂ ਤਾਂ ਨਹੀਂ ਪਾਇਆ? ਸਾਰਾ ਕੁਝ ਪੁਰਾਣੀ ਆ, ਪੱਕੀ ਗੱਲ ਆ। ਓਕੇ ਰਿਪੋਰਟ ਸਿਰਫ ਕਿ ਹਾਂਜੀ ਬਾਈ ਦਾ ਮੋਟਰਸਾਈਕਲ ਮਗਲੈਲ ਨਾ ਖਾਵੇ। ਪਿਸਟਨ, ਕਰੈਂਕ ਦੇ ਬੈਰਿੰਗ, ਜਿਹੜਾ ਸਮਾਨ ਜ਼ਰੂਰਤ ਵਾਲਾ ਦੀ ਸਿਰਫ ਉਹੀ ਚੇਂਜ ਕੀਤਾ ਗਿਆ, ਠੀਕ ਹੈ ਨਾ। ਕਰ ਸਕਦੇ ਚੈੱਕ ਫਿਰ। ਪਹਿਲਾਂ ਤਾਂ ਹੋਰੇ ਤਰ੍ਹਾਂ ਪਾਟੀ ਪਾਟੀ ਜੀ ਆਵਾਜ਼ ਕੱਢਦਾ ਸੀ ਨਾ, ਝਾਂਜਰਾਂ ਖੜਕਾਈ ਜਾਂਦਾ ਸੀ, ਹੁਣ ਨਹੀਂ ਖੜਕਾਊਗਾ ਝਾਂਜਰਾਂ ਜੀ। ਚੱਲੇ ਪਟਿਆਲੇ ਵਾਲੇ ਚੋਬਰਾਂ ਨੇ ਬਾਅਦ ਚੋਂ ਦੱਸਿਆ, ਕਹਿੰਦੇ ਉਹਦਾ ਕਹਾਣਾ ਪਟਿਆਲੇ, ਕਹਿੰਦੇ ਜਿੱਥੋਂ ਗੱਡੀ ਲੈ ਕੇ ਦੀ ਉੱਥੇ ਹੀ ਆ, ਕਹਿੰਦੇ ਮਹਾ ਕੋਈ ਚੱਕਰ ਨਹੀਂ। ਹੁਣ ਬਾਈ ਉਹਦਾ ਕਹਿਣਾ 2 ਘੰਟੇ ਬੈਠੋ, ਸੇਵਾ ਪਾਣੀ ਕਰਕੇ ਭੇਜਾਂਗੇ। ਓਕੇ ਰਿਪੋਰਟ, ਓਕੇ ਜੀ ਓਕੇ। ਇਹ ਹੁੰਦਾ ਪਿਆਰ। ਧੰਨਵਾਦ ਜੀ, ਧੰਨਵਾਦ। ਕਰੋ ਚੈੱਕ ਫਿਰ। ਗੂੰਗਾ ਸ਼ਾਮ ਨੂੰ ਇਦਾਂ ਮਾਹੌਲ ਕਲੀਅਰ ਕਰ ਦਿੰਦਾ, ਕਲੀਅਰ।